संगी सुपने बड़े धरती पीढ़ी अंदर बहुत छोटा पर जा पड़ी आदमी जी सवाल जी उसका रुतबा निश्चित कर रही है कि उस आदमी ने लाइए की ने कुछ साल पहले मेरे किसी सियाने ने दसिया कि बाज से कदे खंभ नहीं भेजते मैं क्या क्यों नहीं भेजते तो कणियां नहीं पैंदियां कहते नहीं वो प्रवास की शक्तिशाली होती है कि जब तो पता लग जाता है कि मीह कणी का मौसम बनता है तो पत्थरों तो पार चला जाता है पत्थरों के उत्ते उत्तर आ गया हसनपुरी होना चाहिए बड़े लोगों दिया मावा भी कर दिया ने प्यो भी करते ने उदास भी होंगे ने संघर्ष भी करते ने पर हसनपुरी नहीं बनते हसनपुरी नहीं बनते हसनपुरी बनने वास्ते जी मनकीत सिंह गल करके गए ने कि हिम्मत करते रस्ते में कठिनाइया ने हंजुआ ने तकदीर कब पटाइया ने ਜਿਹੜਾ ਲੱਗਦਾ ਹੈ ਡਿੱਗ ਪੈਂਦਾ ਹੈ ਸਿਰਫ ਖੜਦਾ ਹੈ ਮੈਨੂੰ ਮੇਰੇ ਤੈਨੂੰ ਕਹਿੰਦਾ ਮੇਰੇ ਵੱਲੋਂ ਬੁਲਾਈਆਂ ਨੇ ਜਿਨ੍ਹਾਂ ਨੇ ਠੋਕਰ ਨੂੰ ਠੋਕਰ ਮਾਰੀ ਹੈ ਉਹਨਾਂ ਤੋਂ ਹੀ ਰਾਸਤੋ ਕਰਾਈਆਂ ਨੇ ਨੁਕਤਾ ਜਿੰਨੀ ਹੋਵੇ ਤਾਂ ਤੂੰ ਜੜਿਆ ਕਰ ਤੈਨੂੰ ਲੈ ਕੇ ਪਹਿਲਾਂ ਨੇ ਵਿੜਾਈਆਂ ਨੇ ਇਹਦਾ ਪੱਕਿਆ ਹੋਇਆ ਬਲ ਸੀ रोटी पानी कमाउण दे सिलसिले जो नवलखा सिनमे दे बाहर कोखा ला के साइन बोर्ड साइन पेंट करन दा काम शुरू करदा है सिनमे दे पोस्टर डिजाइन करदा है कहिंदा लगदा है पर ओह कोखा भी कोखा नहीं रहिंदा ओह फिर बास दी कुदर बन जांदी इक प्रकृति कोड बन जांदी है ਸੂਰ ਮੰਦਰ ਤੋਂ ਵੇਖਦਾ ਨਾ ਥਾਂ ਤੇ ਕਿ ਬਾਦ ਨੂੰ ਕਿਸੇ ਪੁੱਛਿਆ ਤੂੰ ਕਿੱਥੇ ਜੰਮਿਆ ਸੀ ਉਸਨੇ ਆਖਿਆ ਇੱਕ ਦਰਖਤ ਦੀ ਕੋੜ ਵਿੱਚ ਕਹਿੰਦਾ ਚੱਲਿਆ ਕਿੱਥੇ ਹੈ ਕਹਿੰਦਾ ਮੈਂ ਨੀਲੇ ਆਕਾਸ਼ ਦੀ ਲਿਲ ਦੀ ਰੱਖਣ ਲਈ ਥਾਂ ਪਾਉਣ ਚੱਲਿਆ ਅਗਰ ਤੁਰੀ ਉਹ ਬਾਦ ਇਸੇ ਕਰਕੇ ਉਹ ਰੇਲਵੇ ਸਟੇਸ਼ਨ ਤੋਂ ਵੱਡੀ ਕੇਸਰਗੰਜ ਨੂੰ ਜਾਂਦੇ ਗੱਡਾ ਵਾਹੁੰਦੇ ਮੁੰਡੇ ਨੂੰ ਮਲੀਕੋਟ ਦੇ ਮੁੰਡੇ ਨੂੰ ਆਹ ਰੁਕ ਜਾ ਖਲੋ ਜਾ ਅਜਿਹਾ ਗੀਤ ਸੁਣਾਉਂਦਾ ਸਾ ਮੈਨੂੰ ਸੁਣਾ ਕੇ ਜਾ ਮੌਕਾ ਮਿਲਦਾ ਮੈਨੂੰ ਸੁਣਾ ਕੇ ਜਾ ਕਿ ਉਹ ਗੀਤ ਗਾਉਣ ਵਾਲਾ ਮੁੰਡਾ ਸੀ ਚਾਂਦੀ ਰਾਮ ਮਲੀਪੁਰੀ ਉਹ ਚਾਂਦੀ ਰਾਮ ਜਿਸਨੇ ਪਹਿਲੇ ਦੁਗਾਣੇ ਸ਼ਾਂਤੀ ਦਾ ਰਿਕਾਰਡ ਕਰਵਾਏ ਔਰ ਉਸਤਾਦ ਦਾਲ ਸਿੰਘ ਜਿਮਲਾ ਜਾਂਦੇ ਬਰਾਬਰ ਲਗੀ ਉਸ ਬੰਦੇ ਨੇ ਲਾਈ ਦੋਸਤੋ ਉਸਦੇ ਗੀਤਾਂ ਚ ਲਹਿਰਾ ਛੱਲੀਆਂ ਭਰਾਲੇ ਗਾਣੇ ਮਿੱਤਰਾ ਦੂਰ ਗਿਆ ਰੋਬਰਟ ਸਿੰਘ ਕੋਟ ਕਰਦੇ ਨੇ ਪਰ ਜਿਹੜੀ ਉਹਨੇ ਪੈਦਾ ਕੀਤੀਆਂ ਉਹ ਗੀਤ ਬਿਲਕੁਲ ਵੱਖਰੇ ਨੇ ਔਰ ਵੱਡੇ ਗੀਤ ਨੇ ਵੇ ਤੂੰ ਬਣ ਕੇ ਕਬੂਤਰ ਚੀਨਾ ਘਰ ਸਾਡੇ ਪਾਲਾ ਉੱਠਦੀ ਸਵੇਰੇ ਤੇ ਮੈਂ ਵੇਖ ਲਵਾਂ ਉਸ ਵੇ ਜਾਂ ਲਿਖਦਾ ਕਿ ਨਾ ਦਾ ਪਰਵਾ ਨੂੰ ਲੇਖ ਚੜ੍ਹ ਕੇ ਨਾਲੇ ਇਹ ਪਹਿਲਾ ਪ੍ਰਵਾਸ ਤੇ ਕਲਾਮ ਕੀਤਾ ਹੈ ਅੱਜ ਅਸੀਂ ਪ੍ਰਵਾਸ ਦੇ ਬਾਰੇ ਚ ਗੱਲਾਂ ਕਰ ਰਹੇ ਹਾਂ ਹਸਨਪੁਰੀ ਉਹਦਾ ਆਦ ਬਿੰਦੂ ਹੈ ਜਿਹੜਾ ਕਹਿੰਦਾ ਕਿ ਨਾ ਦਾ ਪਰਵਾ ਨੂੰ ਲੇਖ ਚੜ੍ਹ ਕੇ ਨਾਲੇ ਜਾਂ ਜਦੋਂ ਬਿਰਹਣ ਆਖਦੀ ਹੈ ਕਿ ਕਈ ਲੱਗ ਗਈਆਂ ਹਾੜੀਆਂ ਤੇ ਸੌਣੀਆਂ ਵੀ ਤੂੰ ਭੁੱਲ ਗਏ ਚਿੱਠੀਆਂ ਵੀ ਪਾਉਣੀਆਂ ਬਹੁਤੀ ਕਮਾਈਆਂ ਵਾਲੇ ਜਾਂ ਜਦੋਂ ਕਹਿੰਦਾ ਕਿ ਗੁਰੂ ਦਸਵੇਸ਼ ਪਿਆਰੇ ਇਹਨੇ ਨੇ ਚੋਜ ਲਿਆਰੇ ਇਤਿਹਾਸ ਸਿਖਾ ਸਾਡੇ ਮਨ ਚੂੜਾ ਪਹਿਲਾਂ ਲਿਖਣ ਵਾਲੇ ਕਦੇ ਜ਼ਰੂਰ ਪੂਰੀ
इंद्रजीत सतपुरी टैलेंट हंट वॉक कर रहा था, तिखे तेज तलवार वर्गे विचार बुलंद पाए दे गाए लपदा रहे था। और उन्होंने जो मोहम्मद सदीक देख के बड़े थोड़े लोग जानते हैं कि जिंदगी चल सब तो पहला गीत मोहम्मद सदीक ने गाया एचएमवी ने रिकॉर्ड किया वो हसनपुर का गीत थी। मैं कपड़ू पंजाब में मेरी रीसा कौन करे करा मजूरी खावा चूरी जड़े खा ना रहता धरती की बुक्कर में पिंडों नवी दिन सुखाता कि है तो मेरे नाम पुतली के चीज करे करा मजूरी खावा चूरी जड़े खा ना रहता क्योंकि जिंदगी अकेले चली है। सुरेंद्र कौर कहसन का गीत तेरे वास्ता था होया कि जो कुड़ी दिल्ली शहर दी मैं भी जाकर दयाने हाँ ये गीत कल हसनपुरी ने लिखा एक गुरदेव सिंह मान ने भी लिखा सी गढ़वाला के चांदी ने भी लिखा सी ये गीत बाबू सिंह मान ने कह रहे हैं कि मैं भी लिखने की कोशिश की थी और उन्होंने जरा गीत लिखा वो भी कमाल लिखा तो उसकी प्रेरणा फिर हसनपुरी सी मेरा गीत लिखा ना बाबू सिंह मान ने कहा ना गीत पे लिखा गीत कार्ड में सुंदर कौर ने रखने के लिए बात आ गया अपने दादा जी चला लाया बाप बेटी उठ गया गुस्सा डरना पाला जोगा में तेरे गीत का वो तो ये प्रेरक हसनपुर के बोल के जो गाना भी होवे प्रेरणा जिसमें पौरा भी जो आवाज लाती है कोई सुरेंद्र कौर के हसन पहले बाल दी था वो बाबू सिंह मान पढ़ता था इसलिए सर्च करती थी सर काम कर ली वो समय काल ऐसा सी जिस प्रदेव दलवीर आप सुनो कर होते सी कि मेरा याद सी प्रेम शर्मा ते प्रेम की आवाज बड़ी मिठी सी वो डॉक्टर दत्ते का भी दोस्त सी डॉक्टर दत्ता कुमार मट्टी पाई जाने तो के गुरुवार एक क्लिनिक होता था और बहुत सारे आर्टिस्टों का ਸਿੱਖਿਆ ਸ਼ਾਸਤਰੀ ਕਰ ਰਹੇ ਇੰਸਟੀਚਿਊਟ ਡਾਕਟਰ ਅਸਨ ਦੌਲ ਉਹਦਾ ਟਿਕਾਣਾ ਉੱਥੇ ਹੁੰਦਾ ਸੀ ਅਕਸਰ ਇਹ ਵੀ ਸਕੂਲ ਨੂੰ ਪੜ੍ਹਾਉਣ ਜਾਂਦਾ ਜਾਂਦਾ ਕਈ ਵਾਰੀ ਆਉਂਦਾ ਜਾਂਦਾ ਉੱਥੇ ਰੁਕਦਾ ਤੇ ਪ੍ਰੇਮ ਸ਼ਰਮੀ ਨੂੰ ਵੀ ਆਉਣ ਜਾਂਦਾ ਦੱਤਾ ਸਾਹਿਬ ਨੇ ਆਖਿਆ ਕਿ ਸੰਤੂ ਦਾ ਗੀਤ ਕਰੋ ਮੈਂ ਵੀ ਉਹਨੂੰ ਕਹਿ ਦਿੰਦਾ ਉਹ ਤਿੰਨ ਚਾਰ ਗੇੜੇ ਕਰਵਾਏ ਸੰਤੂਰੀ ਸਾਹਿਬ ਨੇ ਗੀਤ ਨਾ ਮਿਲਿਆ ਇੱਕ ਦਿਨ ਦੱਤਾ ਸਾਹਿਬ ਕਹਿੰਦੇ ਕਹਿੰਦੇ ਯਾਰ ਗੱਲ ਸੁਣ ਤੇ ਮਾਸਟਰ ਪਾਰਟੀ ਦੀ ਕਿੱਡੀ ਕੱਖੀ ਗੱਲ ਇਹ ਚਾਲ ਕੀ ਰਾਪ ਮਾਰ ਦਿਓ ਤੇ ਜਿਹੜੇ ਦੋ ਗੀਤ ਪਹਿਲੇ ਦੇਵ ਦੇ ਰਿਕਾਰਡ ਹੋਏ ਉਹ ਵੀ ਹਸਨਪੁਰੀ ਦੀ ਇੰਦਰ ਪ੍ਰੇਰਨਾ ਨਾਲ ਹੀ ਹੋਏ ਉਸ ਤੋਂ ਬਾਅਦ ਜੇ ਮੰਨਿਆ ਭਾਵੇਂ ਦੇਵ ਨੇ ਕਦੇ ਨੀ ਆਪਣੇ ਮੋਕ ਮੇਰੇ ਉਸਤਾਦ ਹੈ ਪਰ ਉਸਤਾਦ ਦਾ ਬੜਾ ਸਤਿਕਾਰ ਹਮੇਸ਼ਾ ਹੀ ਦਿੱਤਾ ਮੈਨੂੰ ਯਾਦ ਹੈ ਮੈਂ ਉਸ ਘਰ ਤੱਕ ਘੜਿਆ ਆਇਆ ਤੇ ਉਦੋਂ ਤੇਰੀ ਮੇਰੀ ਇੱਕ ਜਿੰਦਗੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਰੇਲਵੇ ਟਿਕਟ ਸ਼ੈਡ ਦੇ ਕੋਲ ਨਰਿੰਦਰ ਬਿੱਕਲ ਜੀ ਦੀ ਕੋਠੀ ਦੇ ਬਾਹਰ ਤੇ ਮੈਨੂੰ ਸੁਚੇਤ ਕਹਿਣ ਲੱਗਿਆ ਆਪਾਂ ਸ਼ੂਟਿੰਗ ਦੇਖਣ ਜਾ ਅਸੀਂ ਸ਼ੂਟਿੰਗ ਦੇਖਣ ਗਏ ਤੇ ਸੰਤੋਖ ਸਿੰਘ ਰਦਾਸ ਜਿਹੜਾ ਸਾਡਾ ਬਹੁਤ ਵਧੀਆ ਗੀਤਕਾਰ ਔਰ ਆਰਟਿਸਟ ਹੋ ਗਿਆ ਖਾਸ ਕਰਕੇ ਭਾਂਡੇ ਦਾ ਉਹ ਕੰਨਾਂ 'ਚ ਲੱਕੜ ਦੀ ਮੁਦਰਾ ਪਾ ਕੇ ਤੇ ਉਸੇ ਬਰਦਾਰਾ ਬਣ ਕੇ ਉਸ ਫਿਲਮ ਦੇ ਵਿੱਚ ਰੋਲ ਕਰਨ ਵਾਸਤੇ ਤਿਆਰ ਹੋਇਆ ਬੈਠਾ ਉਹ ਸਾਡੇ ਘਰ ਦੇ ਭੰਗੜਾ ਸੁਣਾਉਣ ਆਉਂਦਾ ਸੀ ਅਸੀਂ ਵੇਖਿਆ ਤੇ ਆਖਿਆ ਕਿ ਮੁਕੇਸ਼ ਸਰ ਤੂੰ ਅੱਜ ਭਾਈਆ ਕੀ ਬਣਿਆ ਫਿਰਦਾ ਉਹਦੇ ਚੁੱਪ ਇੱਥੇ ਮੈਂ ਬਣ ਜਾਣਾ ਇੱਥੇ ਮੁਕੇਸ਼ ਆ ਰਹੀ ਹੈ ਹਸਨਪੁਰੀ ਸਾਹਿਬ ਦੇ ਬੜੇ ਕਮਾਲ ਦੇ ਚੋਰ ਸੀ ਜਿਵੇਂ ਜਿੰਨੇ ਸ਼ਹਿਰ ਦੇ ਇੰਡਸਟਰੀ ਸੀ ਭਾਵੇਂ ਅਜੀਤ ਸਿੰਘ ਮਾਸਕੋ ਸੀ ਸ਼ਾਮ ਸਾਹਿਬ ਜੀਤ ਵਾਲੇ ਸੀ ਜਾਂ ਕੁਛ ਹੋਰ ਉਹਨਾਂ ਵਕਤਾਂ ਦੇ ਭੋਗਲ ਸੀਗੇ ਉਹਦਾ ਸਾਰਾ ਦਿਨ ਮੁਹੱਬਤ ਸੀ ਉਸ ਮੁਹੱਬਤ ਦੇ ਵਿੱਚ ਉਹਨਾਂ ਨੇ ਪਹਿਲੀ ਫਿਲਮ ਤੇਰੀ ਮੇਰੀ ਜ਼ਿੰਦਗੀ ਦਾ ਸੁਪਨਾ ਲਿਆ ਸੀ ਔਰ ਮੈਨੂੰ ਯਾਦ ਹੈ ਕਿ ਉਹਨਾਂ ਸਕੂਟਰ ਦੀ ਸਟਿਕਰੀ ਦੇ ਅਗਲੇ ਪਾਸੇ ਤੇਰੀ ਮੇਰੀ ਇੱਕ ਜ਼ਿੰਦਗੀ ਲਿਖਿਆ ਉਹ ਤੁਸੀਂ ਬੜੇ ਸਾਹਿਬ ਵੇਖਦੇ ਰਹੇ ਇਹ ਹੁੰਦਾ ਸੀ ਕਿ ਫਿਲਮ ਕਦੋਂ ਬਣੇਗੀ ਇੱਕ ਦਿਨ ਉਹ ਵੀ ਆਇਆ ਕਿ ਧਰਮਿੰਦਰ ਉਹਨਾਂ ਨੂੰ ਲਾ ਲਿਆ ਕਿ ਤੁਸੀਂ ਇੱਕ ਗੈਸਟ ਹੋਸਟ ਕਰੋ ਫਿਲਮ ਬਣ ਗਈ ਫਿਰ ਉਸ ਤੋਂ ਬਾਅਦ ਉਸ ਤੋਂ ਰਿੱਤੀ ਕਈ ਹੋਰ ਫਿਲਮਾਂ ਬਣੀਆਂ ਉਹਨੇ ਇਸ ਲਈ ਕਮਾਲ ਕੀਤਾ ਕਿ ਟੈਲੈਂਟ ਹੰਟ ਬਹੁਤ ਕੀਤਾ ਕੁਛ ਲੋਕ ਤਾਂ ਮੇਰ ਮਿੱਤਰ ਨੂੰ ਪਹਿਲੀ ਪਹਿਲ ਕਹਿੰਦੇ ਨੇ ਦਲਜੀਤ ਕੌਰ ਨੂੰ ਕਹਿ ਦਿੰਦੇ ਨੇ ਇੱਥੋਂ ਤੱਕ ਮੇਰੇ ਟੈਂਡਰ ਨੂੰ ਕਈ ਵਾਰ ਉਹਨਾਂ ਫਿਲਮ ਮਿਲਿਆ ਜਗਜੀਤ ਸਿੰਘ ਦਾ ਪਹਿਲਾ ਫਿਲਮ ਅਜੀਤ ਸਭ ਤੋਂ ਪਹਿਲਾਂ ਹਸਨਪੁਰੀ ਸਾਹਿਬ ਨੇ ਰਿਕਾਰਡ ਕੀਤਾ
तक कि जरा उस फिल्म का म्यूजिक डायरेक्टर से सुरेंद्र उसने भी उसको पहले किसी फिल्म की म्यूजिक नहीं दी थी। ये सर के लिए पहल करनिया थी उसकी बिल्कुल जानिया इतिहास से कितने घट नोट बनिया हजरपुरी साहब आखिरी समय के लिए अपनी शायरी भी लिख रहे थे और मैं बेनती करेंगे सर जी से मिलती है गुरुद्वार में रबता करके जिन्हें पले उन्होंने जिनके मैंने कुछ डबे शब्द तो छपे थे कुछ अजीत भी छपे थे वो इकट्ठे करके भी समझ की लोड़ है क्योंकि उस वक्त उन्होंने पंजाबी फिल्म की कुछ हिस्ट्री भी की थी हुई कि किवें पंजाबी फिल्म शुरू हुई रंगीन फिल्म कब शुरू हुई सारा बतावा लेकर ਕਿਸੇ ਜਿੱਤੇ ਹੋਏ ਐਮ ਐਲ ਏ ਨੂੰ
ਪਾੜ ਨਹੀਂ ਦੇਣਾ। ਜਿੰਨੇ ਵਿਚਾਰੇ ਹਾਰੇ ਹੋਏ ਨੇ ਸਾਰਿਆਂ ਨੂੰ ਦੇਣਾ। ਇਹਦੇ ਕੁਆਰੀ ਪਟੀਸ਼ਨ ਦੇਣਗੇ ਕਿ ਜੇਤੂ ਵੀ ਤਾਂ ਕੋਈ ਵੀ ਚੀਜ਼ ਪਾਏ ਫਿਰ ਆਪਣੇ ਐਮ ਐਲ ਏ ਨੂੰ ਜਿਹੜਾ ਮੇਰੇ ਪਿੰਡ ਦਾ ਐਮ ਐਲ ਏ ਸੀ ਕਹੋ ਬਾਕੀ ਸਾਰੇ ਹੀ ਉੱਥੇ ਹਾਰੇ ਹੋਏ। ਅਰੇ ਬੈਠੀ ਉੱਥੇ ਤੇ ਬੂਟਰ ਵਜੋਂ ਲੱਗ ਗਿਆ ਹਰਸਿਮਰੀ ਸਾਹਿਬ ਆਏ ਕਹਿੰਦੇ ਕਿ ਮੈਂ ਮੈਡਮ ਨੂੰ ਕਿਹਾ ਸੀ ਕਿ ਤੁਸੀਂ ਗੁਰਭਜਨ ਦੇ ਬੇਟੇ ਦੇ ਵਿਆਹ ਤੇ ਨਹੀਂ ਜਾਣਾ। ਉਹ ਕਹਿੰਦੇ ਮੈਨੂੰ ਤਾਂ ਕਾਰਡ ਨਹੀਂ ਆਇਆ ਹੋਇਆ। ਹਰਸਿਮਰੀ ਸਾਹਿਬ ਕਹਿੰਦੇ ਉਹ ਜ਼ਿੰਮੇਵਾਰੀ ਮੇਰੀ ਲਾਈ ਸੀ ਕਾਰਡ ਦੇਣ ਦੀ, ਮੈਂ ਹੀ ਚੰਡੀਗੜ੍ਹ ਨਹੀਂ ਜਾ ਸਕਿਆ ਭੈਣ ਜੀ, ਕਾਰਡ ਤੁਹਾਡਾ ਮੇਰੇ ਕੋਲ ਪਿਆ, ਆਪਾਂ ਵਿਆਹ ਚੱਲਣਾ। ਉਹ ਲੈ ਕੇ ਉੱਥੇ ਆ ਗਏ, ਮੈਨੂੰ ਕਹਿੰਦੇ ਹੁਣ ਤੂੰ ਲੱਗਿਆ ਨਹੀਂ ਮੈਂ ਕਾਰਡ ਨਹੀਂ ਸੀ ਭੇਜਿਆ। ਉਦੋਂ ਬਾਅਦ ਇਹਨਾਂ ਨੇ ਭੰਗੜਾ ਪਾਇਆ, ਹਰਦੇਵ ਦਲਗੀਰ ਸਟੇਜ ਤੇ, ਸ਼ਮਸ਼ੀਰ ਸਿੰਘ ਸੰਧੂ, ਪੰਮੀ ਬਾਈ ਹਰਭਜਨ ਨੱਚ ਰਹੇ ਨੇ ਤੇ ਥੱਲੇ ਸਟੇਜ ਤੇ ਭੰਗੜਾ ਕੌਣ ਕੌਣ ਪਾ ਰਹੇ ਨੇ, ਤੁਲਕੀਰ ਸਿੰਘ ਦਾਖਾ ਪਾ ਰਿਹਾ, ਜਗਜੀਤ ਸਿੰਘ ਜਗਜੀਤ ਗੱਜਾ ਪਾ ਰਿਹਾ, ਸਰਦਾਰ ਜਗਪਾਲ ਸਿੰਘ ਘੋੜਾ ਪਾ ਰਿਹਾ, ਸੰਗਤ ਨੱਚ ਰਹੀ ਹੈ ਤੇ ਇਹ ਸਟੇਜ ਤੇ ਨੱਚ ਰਹੇ ਸਾਰੇ ਨੱਚ ਪੈ ਰਹੇ। ਜਸਮੀਰ ਵੀ ਕਿਹਾ ਨਾਲੀ ਸੀ ਨਾਲੀ ਦਿੱਤੇ ਬੜੇ ਤਰਲੇ ਮਾਰੇ ਸੀ ਹਕੂਮਤ ਨੂੰ ਆਖਿਆ ਕਿ ਸਾਡੇ ਕੋਲ ਸਾਧਨ ਨਹੀਂ ਹੈਗੇ ਰਾਜ ਕਰਵਾਉਣ ਦੇ, ਤੁਸੀਂ ਕਰਵਾ ਦਿਓ। ਮੰਤਰੀ ਸਿੰਘ ਆਪਣਾ ਬੰਦਾ ਸੀ, ਮੰਤਰੀ ਨੇ ਹਿੰਮਤ ਵੀ ਕੀਤੀ, ਪਰ ਜਦੋਂ ਮੰਤਰੀ ਜੀ ਇਸ ਮੇਲਾ ਲੈ ਕੇ ਸਾਡੇ ਕੋਲ ਪਹੁੰਚੇ, ਵਿਵਾਦ ਕੁਰਸੀ ਵਾਸਤੇ ਸਥਾਨ ਪਹੁੰਚੇ, ਉਦੋਂ ਸਿੰਘਪੁਰੀ ਸਾਹਿਬ ਦੀ ਡੈਡ ਬਾਡੀ ਜਿਹੜੀ ਉਸ ਤੋਂ ਬਾਹਰ ਆ ਗਈ। ਦੋਸਤੋ ਅਸੀਂ ਵੀ ਸੋਚੀਏ, ਹਕੂਮਤ ਵੀ ਸੋਚੇ ਕਿ ਜਿਹਨੇ ਜ਼ਿੰਦਗੀ ਚ ਇੰਨਾ ਕੁਛ ਪਾਜ਼ਿਟਿਵ ਦਿੱਤਾ ਹੋਵੇ ਉਹ ਸਮਿਤੀ ਨਾਲ ਇਹੋ ਜਿਹਾ ਨਾ ਹੋਵੇ, ਉਹਨਾਂ ਚ ਬਹੁਤ ਸਟਰੋਂਗ ਹੋਣਾ ਚਾਹੀਦਾ, ਕਿਉਂਕਿ ਇਹ ਲੋਕ ਤਿਤਲੀਆਂ ਵਰਗੇ ਹੁੰਦੇ ਆ, ਇਹਦੇ ਦੇ ਨਾਲ ਹੀ ਬਗੀਚੇ ਸੋਧਦੇ ਨੇ। ਸੋ ਹਸਰਪੁਰੀ ਦੇ ਜਨਮ ਦਿਨ ਦੇ ਉੱਤੇ ਅਸਰ ਦੀ ਬਿਰਤੀ ਜਿਹੜਾ ਸਾਡੇ ਵਾਸਤੇ ਵਸੀਲਾ ਬਣਾਇਆ, ਬੀਬਾ ਮਨਦੀਪ ਦੀ ਸਰਕਤ ਦੇ ਥੱਲੇ ਤੇ ਮਨਦੀਪ ਵੀ ਸਾਡੇ ਵੱਡੇ ਵੀਰ ਦੀ ਨਿਸ਼ਾਨੀ ਹੈ, ਕਾਕਾ ਕੁਮਾਰ ਬਾਜੀ ਹੋਰਾਂ ਦੀ ਪੂਰੀ ਧੀ ਹੈ, ਪੁੱਤਰਾਂ ਵਰਗੀ ਧੀ ਹੈ, ਜਿੰਨਾ ਕੰਮ ਕਰ ਰਹੀ ਹੈ ਥੋੜੇ ਬੱਚੇ ਆਪਣੇ ਪੁਰਖਿਆਂ ਦੀ ਗੱਲ ਲੈ ਕੇ ਜੁੜਦੇ ਨੇ। ਸੋ ਮੈਂ ਸਰਦੀ ਨੂੰ ਗੁਜ਼ਾਰਿਸ਼ ਕਰਾਂਗਾ, ਹੁਣ ਸੰਤਰੀ ਤੁਹਾਡੇ ਨਾਲ ਹੈਗਾ ਕਿ ਉਹਨਾਂ ਦੀਆਂ ਸਾਰੀਆਂ ਕਿਤਾਬਾਂ ਛਾਪਣ ਦਾ ਅਧਿਕਾਰ ਤਾਂ ਜਵਾਬ ਦੇਵੇ ਨਾ ਦੇਵੇ ਪਤਾ ਨਹੀਂ, ਪਰ ਅਸੀਂ ਉਹਨੂੰ ਸਕੈਨ ਕਰਕੇ ਕੰਪਿਊਟਰ ਪਰ ਸਾਫਟ ਕਾਪੀ ਵੀ ਅਵੇਲੇਬਲ ਕਰ ਦਈਏ ਦੁਨੀਆਂ ਭਰ ਦੇ ਸਰਜਨ ਵਾਸਤੇ, ਕਿਉਂਕਿ ਉਹਨਾਂ ਦੇ ਗੀਤਾਂ ਦੇ ਆਲਰੇਡੀ ਪੀ ਐਚ ਡੀ ਹੋ ਚੁੱਕੀ, ਜਸਵੀਰ ਦਸੀ ਕਰ ਚੁੱਕਿਆ, ਐਮ ਫਿਲ ਵੀ ਉਹ ਕਰ ਚੁੱਕੇ ਆ, ਪਰ ਬਹੁਤ ਸਾਰੇ ਰਿਸਰਚਰ ਨੇ ਜਿਹਨਾਂ ਨੂੰ ਕਿਤਾਬਾਂ ਨਹੀਂ ਮਿਲਦੀਆਂ। ਉਹਨਾਂ ਨੇ ਆਖਰੀ ਕਿਤਾਬ ਉਹਨਾਂ ਦੀ ਕਿਰਤੀ ਕਿਰਤ ਖਰੀਦਿਆ ਸੀ, ਉਹ ਵੀ ਗੁਰਿਕਪਾਲ ਜੀ ਦੀ ਗੱਲ ਕੀਤੀ ਹੈ, ਸਿਰਸਰ ਜਾ ਰਹੇ ਸੀ ਅਸੀਂ ਤੇ ਉਹਦੇ ਦੌਰਾਨ ਹੀ ਇਸ ਤਰ੍ਹਾਂ ਦਾ ਨਾਂ ਰੱਖਿਆ ਗਿਆ ਕਿਰਤੀ ਕਿਰਤ ਖਰੀਦਣ ਦੀ ਕਪਾਲ ਦੀ ਜਿਸ ਚੀਜ਼ ਉਹਨਾਂ ਦੀ ਇਹ ਦੱਸ ਕੇ ਹੈਗੀ ਹੈ ਮੈਂ ਤਾਂ ਬੇਬੇ ਸਾਹਿਬ ਬਣਾਂਗਾ ਪੜ੍ਹ ਲਿਖਣ ਦੇ ਬਾਅਦ ਪੂਰੀ। ਹਸਨਪੁਰੀ ਸਾਹਿਬ ਸੱਚਮੁੱਚ ਇੱਕ ਭਰਪੂਰਤਾ ਦਾ ਨਾਂ ਹੈ, ਵੱਡਾ ਨਾਂ ਹੈ, ਜਿਹਨੇ ਕਰਤੱਵ ਪਾਲਿਆ ਪਾਲਿਆ ਨਾਲ ਸਾਨੂੰ ਪਾਲਿਆ, ਆਪਣੇ ਗੀਤਾਂ ਨਾਲ ਸਾਨੂੰ ਰਿਚ ਕੀਤਾ, ਪਰ ਇੰਡੀਜ਼ ਦੀ ਬਿਮਾਰੀ ਕਾਰਨ ਸਾਨੂੰ ਛੱਡ ਗਏ, ਹੋਰ ਕੁਛ ਨਾ ਰਹਿ ਜਾਂਦੇ ਤੇ ਸ਼ਾਇਦ ਅਸੀਂ ਹੋਰ ਕੁਛ ਸਾਹ ਲੈ ਜਾਂਦੇ, ਆਪਣੀ ਗੱਲ